ਫੋਟੋ ਵੀ ਸਾਰੇ ਜਾਣੇ ਹੱਥ ਪਾ ਲਓ ਨਾਲ, ਸਿਮਰਨ ਪਾ ਲਾ ਹੱਥ। ਹੈਪੀ ਬਰਥਡੇ ਟੂ ਯੂ, ਹੈਪੀ ਬਰਥਡੇ ਟੂ ਯੂ, ਤਾੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਧੀ ਦਾ, ਸਾਡੀ ਸਿਮਰਨਜੀਤ ਕੌਰ ਦਾ ਬਰਥਡੇ ਆ। ਅੱਜ ਸਾਡੀ ਸਿਮਰਨ 11 ਸਾਲਾਂ ਦੀ ਹੋ ਗਈ ਆ ਭਾਈ। ਹਲੋ ਜੀ, ਖਵਾਓ ਤਰਸੇਮ ਸਿੰਘ ਜੀ। ਤੁਸੀਂ ਤਰਸੇਮ ਸਿੰਘ ਦੀ ਬੇਟੀ ਸਿਮਰਨ ਤੇ ਸੌਰਵ, ਨਿੱਕੂ ਜਿਹਾ ਸੌਰਵ ਛੱਡਾ, ਨਿੱਕੂ ਜਿਹਾ ਸੌਰਵ ਤੇ ਨਾਲ ਗੁਰਕੀਰਤ, ਤਿੰਨੋਂ ਬੱਚੇ ਜਦੋਂ ਸੁਪਨਿਆਂ ਦੇ ਘਰ ਆਏ ਸੀਗੇ। ਹਾਂ, ਖਵਾ ਦੇ, ਲਫੜ ਲਫੜ ਖਵਾ ਦੇ, ਬਾਰੀ ਬਾਰੀ ਸਾਰੇ ਕੋਈ। ਹਾਂ, ਬੁੱਧ ਦਿੰਦੇ ਦਿੰਦੇ। ਰੁਕ ਜਾ ਪੁੱਤਰ, ਰੁਕ ਜਾ, ਰੁਕ ਜਾ ਸਰ। ਤੇ ਉਸ ਤੋਂ ਬਾਅਦ ਸਾਡੀ ਇਸ ਧੀ ਸਿਮਰਨ ਦਾ, ਗੁਰਕੀਰਤ ਦਾ ਤੇ ਸੌਰਵ ਦਾ ਜਦੋਂ ਸਾਡੇ ਘਰ ਚ ਆਉਣਾ ਹੋਇਆ, ਅੰਮ੍ਰਿਤਸਰ ਤੋਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਇਹ ਬੱਚੇ ਪਹੁੰਚੇ ਸੀ। ਇਹਨਾਂ ਦੀ ਮੰਮੀ ਗੁਰਦੀਪ ਕੌਰ ਸੀ ਨਾ ਭੈਣ, ਜਿਹੜੀ ਬਹੁਤ ਬਿਮਾਰ ਸੀ, ਇੰਨੀ ਜ਼ਿਆਦਾ ਬਿਮਾਰ ਸੀ ਵੀ ਸਾਡੇ ਕੋਲ ਇੱਥੇ ਪਹੁੰਚਣ ਦੇ 1 ਘੰਟੇ ਬਾਅਦ ਉਹਦੀ ਮੌਤ ਹੋ ਗਈ। ਤੇ ਨਿੱਕੇ ਨਿੱਕੇ ਬੱਚੇ, ਇੱਕ ਨੂੰ ਗੋਦੀ 'ਚ ਲਈ ਬੈਠੀ ਆਪਣੀ ਭੈਣ ਨੂੰ ਸਿਮਰਨ, ਇੱਕ ਸੌਰਵ ਆਪਣੇ ਪਾਪਾ ਦੇ ਆਲੇ ਦੁਆਲੇ ਘੁੰਮੀ ਜਾਵੇ, ਏਡੇ ਏਡੇ ਬਾਲ ਜੱਟਾਂ ਸਿਰ 'ਚ ਬਣੀਆਂ ਹੋਈਆਂ। ਮਾਂ ਨੂੰ ਪਈ ਨੂੰ ਦੇਖਣ, ਕਿਤੇ ਕਿਤੇ ਪਾਪਾ ਵੱਲ ਦੇਖਣ, ਪਰ ਸੱਚੇ ਪਾਤਸ਼ਾਹ ਨੇ ਪਤਾ ਨੀ ਕਿਹੜੇ ਕੋਈ ਚੰਗੇ ਕਰਮ ਕੀਤੇ ਸੀ, ਜਿਹੜਾ ਉਹ ਭੈਣ ਜਾਂਦੀ ਵਾਰੀ ਸਾਨੂੰ ਜਾਂਦੀ ਜਾਂਦੀ ਇਹਨਾਂ ਬੱਚਿਆਂ ਦੀ ਬਾਂਹ ਫੜਾ ਗਈ ਵੀ ਮੇਰੇ ਦੋ ਧੀਆਂ ਤੇ ਇੱਕ ਪੁੱਤ ਦਾ ਖਿਆਲ ਰੱਖਿਓ। ਫਿਰ ਉਹਨਾਂ ਦੇ ਹਸਬੈਂਡ ਦਾ ਧੰਨਵਾਦ, ਤਰਸੇਮ ਸਿੰਘ ਦਾ, ਇਹਨਾਂ ਬੱਚਿਆਂ ਦੇ ਬਾਪ ਦਾ, ਜਿਹਨੇ ਆਪਣੀ ਜੀਵਨ ਦੀਆਂ ਉਹ ਸਾਰੀਆਂ ਮੁਸ਼ਕਲਾਂ ਨੂੰ ਸਮਝਦਿਆਂ ਦੇਖਦਿਆਂ ਬੱਚਿਆਂ ਦੇ ਜੀਵਨ ਵਾਸਤੇ ਆਪਣਾ ਤਿਆਗ ਕੀਤਾ। ਹਾਲਾਂਕਿ ਇਹ ਵੀ ਮਜ਼ਦੂਰੀ ਕਰਦਾ ਸੀ, ਬਥੇਰੀਆਂ ਪੁੱਠੀਆਂ ਸਿੱਧੀਆਂ ਲਾਮਤਾਂ ਵੀ ਸੀ ਇਹਨੂੰ, ਸਾਰੀਆਂ ਛੱਡ ਕੇ ਆਪਣੀਆਂ ਚੀਜ਼ਾਂ ਇੱਥੇ ਬੱਚਿਆਂ ਕੋਲ ਰਹਿਣ ਦਾ ਇਹਨੇ ਪ੍ਰਣ ਕੀਤਾ। ਤੇ ਹੁਣ 1 ਸਾਲ ਦੇ ਕਰੀਬ ਹੋ ਚੱਲਿਆ ਸਾਡੇ ਕੋਲ ਇੱਥੇ ਰਹਿੰਦਿਆਂ ਨੂੰ, ਇਹਨਾਂ ਨੂੰ ਸਿਮਰਨ ਪੜ੍ਹਦੀ ਆ ਸਕੂਲ ਦੇ ਵਿੱਚ ਐਕਟਿੰਗ, ਸਕੂਲੇ ਗਏ ਰਿਜ਼ਲਟ ਲੈਣ, ਸਿਮਰਨ ਬਹੁਤ ਹੀ ਵਧੀਆ ਨੰਬਰ ਲੈ ਕੇ ਪਾਸ ਹੋਈ ਆ ਤੇ ਪਹਿਲੇ ਨੰਬਰ ਤੇ ਆਈ ਆ ਆਪਣੀ ਕਲਾਸ ਦੇ ਵਿੱਚੋਂ, ਫਸਟ ਕਲਾਸ ਪਾਸ ਹੋਈ ਆ ਸਾਡੀ ਧੀ। ਤੇ ਇਸ ਬੱਚੀ ਨੇ ਪੜ੍ਹਾਈ ਦੇ ਵਿੱਚ ਜਿੱਥੇ ਜ਼ਿੰਮੇਵਾਰੀ ਚੱਕੀ ਹੈ, ਮਾਰਕਾਂ ਮਾਰਿਆ, ਗੇਮਾਂ 'ਚ ਵੀ ਪਾਰਟਿਸਪੇਟ ਕੀਤਾ, ਤੇ ਫਿਰ ਆਪਣੇ ਛੋਟੇ ਭੈਣ ਭਰਾ ਨੂੰ ਸਾਂਭਣ ਵਿੱਚ ਵੀ, ਗੁਰਕੀਰਤ ਨੂੰ ਤਾਂ ਐਂ ਸਾਂਭਦੀ ਆ ਇਹ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਸਾਂਭਦੀ ਆ, ਉਹਦੇ ਨਾਲ ਹੀ ਪੈਂਦੀ ਆ, ਉਹਨੂੰ ਨਾਲ ਸਲਵਾਉਂਦੀ ਆ ਆਪਣੇ
ਪਹਿਲਾਂ ਵੀ ਮੰਮੀ ਜਦੋਂ ਬਿਮਾਰ ਸੀ ਇਹੀ ਸਾਂਭਦੀ ਸੀ ਉੱਥੇ ਘਰੇ ਹਨਾ। ਤੇ ਅੱਜ ਇਹ ਬੱਚੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਆ ਅਸੀਂ ਕੇਕ ਕੱਟ ਰਹੇ ਆ, ਕੇਕ ਤਿਆਰ ਕੀਤਾ, ਸਾਰੇ ਬੱਚੇ ਸਿਮਰਨ ਦਾ ਕੇਕ ਕੱਟ ਕੇ ਖਾਈ ਜਾਂਦੇ। ਤੂੰ ਵੀ ਖਾਲਾ ਖਾਲਾ ਖਾਲਾ, ਤੂੰ ਵੀ ਲੈ, ਤੂੰ ਵੀ ਖਾਲਾ। ਤੇ ਨਾ ਬੱਚਿਆਂ ਦੀਆਂ ਜਿਹੜੀਆਂ ਖੁਸ਼ੀਆਂ ਵਾ ਨਾ ਉਹ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਖੁਸ਼ੀਆਂ ਵਾ ਨਾ ਜੀ ਜਿਹੜੀਆਂ ਉਹ ਇੰਨੀਆਂ ਭਾਵੁਕ ਕਰ ਦਿੰਦੀਆਂ ਕਈ ਵਾਰੀ ਕਿ ਸਾਨੂੰ ਖੁਦ ਨੂੰ ਵੀ ਮਹਿਸੂਸ ਹੋਣ ਲੱਗ ਜਾਂਦਾ ਵੀ ਅਸੀਂ ਕਿੱਡੀ ਵੱਡੀ ਸਾਡੇ ਤੇ ਕਿਰਪਾ ਕੀਤੀ ਆ ਬਾਬਾ ਜੀ ਨੇ। ਹਾਂ ਹਾਂ ਪੁੱਤ, ਵੀ ਜਿਹੜੀ ਸਾਨੂੰ ਇਹ ਡਿਊਟੀ ਬਖਸ਼ੀ ਆ ਇਹਨਾਂ ਬੱਚਿਆਂ ਦੇ ਮਾਂ ਬਾਪ ਬਣਨ ਦਾ ਮੌਕਾ ਦਿੱਤਾ। ਆ ਨਿੱਕੀ ਜੀ ਸਾਡੀ ਦੇਖੋ ਸੁਖਮਣੀ ਆ, ਆ ਸਾਡੀ ਨਿੱਕੀ ਜੀ ਸਿਮਰਨ ਆ, ਤੇ ਆ ਸੌਰਵ ਕਹੀ ਜਾਂਦਾ ਮੈਨੂੰ ਵੀ ਚੱਕੋ, ਗੁਰਕੀਰਤ ਆ, ਦਿਵਿਆ ਕਹਿੰਦੀ, ਵਿਦਿਆ ਕਹਿੰਦੀ ਮੈਨੂੰ ਵੀ ਚੱਕੋ। ਹਾਂ ਇਹ ਸੌਰਵ ਨਾ, ਇਹ ਤਾਂ ਮੈਂ ਭੁੱਲ ਹੀ ਗਿਆ ਸੀ, ਤੂੰ ਇਹ ਸੌਰਵ ਤੇਰਾ ਪਤਾ ਵਾ ਮੈਨੂੰ, ਮੈਨੂੰ ਪਤਾ ਵਾ ਤੇਰਾ ਆਊਗਾ 2 ਮਹੀਨਿਆਂ ਨੂੰ ਜਨਮ ਦਿਨ, ਤੇਰਾ ਵੀ ਆਊਗਾ ਥੋੜੇ ਦਿਨਾਂ ਨੂੰ, ਥੋੜੇ ਦਿਨਾਂ ਨੂੰ ਚੱਕਦਾ ਚੱਕਦਾ। ਇਹਨਾਂ ਸਾਡੀਆਂ ਫੁਲਵਾੜੀਆਂ ਦੇ ਫੁੱਲਾਂ ਦੇ ਨਾਲ ਹੱਸਦਿਆਂ ਖੇਡਦਿਆਂ ਇਹਨਾਂ ਦੀਆਂ ਖੁਸ਼ੀਆਂ ਮਨਾਉਂਦਿਆਂ ਕਿੱਦਾਂ ਇਹ ਜੀਵਨ ਨਿਕਲ ਰਿਹਾ, ਕਿੱਦਾਂ ਵਿਸ਼ਵਾਸ ਲੇਖੇ ਲੱਗ ਰਿਹਾ, ਅਸੀਂ ਬਿਆਨ ਨਹੀਂ ਕਰ ਸਕਦੇ ਤੁਹਾਨੂੰ, ਪਰ ਅਸੀਂ ਬਹੁਤ ਭਾਗਾਂ ਵਾਲੇ ਹਾਂ ਵੀ ਸਾਨੂੰ ਬਾਬਾ ਜੀ ਨੇ ਇਸ ਤਰ੍ਹਾਂ ਦੀਆਂ ਸਾਡੀਆਂ ਧੀਆਂ ਦਿੱਤੀਆਂ, ਜਿਹੜੀਆਂ ਦੁੱਖਾਂ ਤਕਲੀਫਾਂ ਭਰੀਆਂ ਜ਼ਿੰਦਗੀਆਂ ਦੇ ਵਿੱਚੋਂ ਜਿੱਥੇ ਦੁੱਖਾਂ ਦਾ ਟਾਕਰਾ ਕਰਦੀਆਂ ਰਹੀਆਂ ਤੇ ਅੱਜ ਪੜ੍ਹਾਈ ਦੇ ਵਿੱਚ ਵੀ ਅੱਬਲ ਆ ਰਹੀਆਂ। ਸਿਮਰਨ ਪਹਿਲੀ ਵਾਰ ਸਕੂਲ ਗਈ ਸੀਗੀ ਤੇ ਪਹਿਲੇ ਨੰਬਰ ਤੇ ਆਈ, ਪਰਮਜੀਤ ਅੱਧੇ ਸਾਲ 'ਚ ਲੱਗੀ ਸੀਗੀ, ਬਹੁਤ ਹੀ ਚੰਗੇ ਨੰਬਰ ਲੈ ਕੇ ਪਾਸ ਹੋਈ 7 ਦੇ ਵਿੱਚ। ਇੱਦਾਂ ਹੀ ਕਵਿਤਾ ਆਪਣੀ ਸਾਡੀ ਤਾਨੀਆ ਤੇ ਸਾਕਸ਼ੀ ਸਹਿਬਜੋਤ ਵੀ ਸਾਡੀ 2 ਨੰਬਰ ਤੇ ਆਈ ਆ, ਤੇ ਤੂੰ ਵੀ ਆ, ਕਵਿਤਾ ਸਾਡੀ ਆਈ ਆ 2 ਨੰਬਰ ਤੇ 3 ਤੇ, ਤੇ ਇਹਦਾ ਭਰਾ ਜਿਹੜਾ ਅਰਜੁਨ ਆ ਉਹ 1 ਨੰਬਰ ਤੇ ਆਇਆ। ਮਤਲਬ ਜਦੋਂ ਅਸੀਂ ਸਕੂਲੇ ਬੱਚਿਆਂ ਦਾ ਰਿਜ਼ਲਟ ਲੈਣ ਗਏ ਉੱਥੇ ਸਾਡੇ ਬੱਚਿਆਂ ਦਾ ਹੀ ਸਟੇਜ ਤੇ ਬੁਲਾਈ ਜਾਣ ਟੀਚਰ ਬਾਰ ਬਾਰ, ਤੇ ਮੰਨ ਲਓ ਐਂ ਲੱਗੀ ਜਾਵੇ ਵੀ ਹਾਂ ਹਾਂ ਤੂੰ ਆ ਜਾ ਤੂੰ ਆ ਜਾ, ਐਂ ਲੱਗੀ ਜਾਵੇ ਸਾਰਿਆਂ ਦੇ ਵਿੱਚ ਖੜਿਆਂ ਦਾ ਇੰਨਾ ਮਾਣ ਮਹਿਸੂਸ ਹੁੰਦਾ ਸੀ, ਇੰਨਾ ਜ਼ਿਆਦਾ ਹਾਂ ਹਾਂ ਤੂੰ ਆ ਜਾ ਹੁਣ ਤੂੰ ਆ ਜਾ ਪੁੱਤਰਾ। ਹਾਂ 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 ਤੇ ਜਾਨੀ ਕਿ ਅੱਜ ਅਸੀਂ ਬਿਆਨ ਨਹੀਂ ਕਰ ਪਾ ਸਕਦੇ ਖੁਸ਼ੀ ਨੂੰ ਆਪਣੀ ਨੂੰ, ਤੇ ਅੱਜ ਸਾਡੀ ਧੀ ਦਾ ਸਿਮਰਨ ਦਾ ਜਨਮ ਦਿਨ ਹੈ ਜੀ, ਇਹਦੇ ਵਾਸਤੇ ਅਰਦਾਸ ਕਰਿਓ ਸਾਰੇ ਜਾਣੇ, ਤੇ ਸਿਮਰਨ ਨੂੰ ਬਾਬਾ ਜੀ ਖੁਸ਼ੀਆਂ ਬਖਸ਼ਣ, ਤੇ ਇਹ ਸਾਡੀ ਧੀ ਵੱਡੀ ਹੋ ਕੇ ਇਹ ਸੁਪਨਿਆਂ ਦੇ ਘਰ ਦਾ ਨਾਮ ਰੋਸ਼ਨ ਕਰੇ, ਆਪਣੇ ਭੈਣ ਭਰਾਵਾਂ ਦੇ ਲਈ, ਆਪਣੇ ਪਿਤਾ ਜੀ ਦੇ ਲਈ, ਤੇ ਆਪਣੇ
ਮਾਂ ਦੇ ਸੁਪਨਿਆਂ ਦੇ ਲਈ, ਆਪਣਿਆਂ ਦੇ ਲਈ ਇੰਨੀ ਪੜ੍ਹਾਈ ਕਰੇ, ਇੰਨੀ ਮਹਾਰਾਜ ਸ਼ਕਤੀ ਬਖਸ਼ਣ ਇਹਨੂੰ ਵੀ ਬਸ ਕੁਛ ਬਿਆਨ ਕਰਨ ਨੂੰ ਲਫ਼ਜ਼ ਨਹੀਂ ਹੈਗੇ। ਅਰਦਾਸ ਕਰਿਓ ਬਸ ਸਾਡੀਆਂ ਇਹ ਫੁਲਵਾੜੀ ਦੀਆਂ ਫੁੱਲਾਂ ਬਸ। ਹਾਂ ਕੋਟਾ ਕੋਪਾ ਕਾਟਾ ਅੱਛਾ ਤੈਨੂੰ ਵੀ ਚੁੱਕਣ ਬੁੱਧਿਆ, ਤੈਨੂੰ ਵੀ ਚੁੱਕਣ ਬੁੱਧਿਆ। ਆਜਾ ਮੇਰੀ ਬੁੱਧੀ ਲੈਣ, ਆਜਾ ਮੇਰੀ ਬੁੱਧੀ ਲੈਣ।